हेलो दोस्तों, वेलकम टू सिद्धि पंजाब. सो टुडे वी आर गोइंग टू डिस्कस द करंट अफेयर्स फ्रॉम 9th टू 11th दिसंबर. जिन्हें भी इंपॉर्टेंट करंट अफेयर्स है वो अज आप डिस्कस करांगे. अगे वधन तो पहला आई वुड लाइक टू इनफॉर्म यू दैट असी वेरियस कोर्सेज रन कर रहे हैं पंजाब पीसीएस की तुहाडी प्रिपरेशन कराने लई. करंट अफेयर्स दे रेगुलर कंपाइलेशन आ रही हैं साडियां, मंथली कंपाइलेशन जिस तुसी ऑल रेलिवेंट कंटेंट कवर कर सकते हो. स्पेशली पंजाब दी हिस्ट्री, पंजाब दा कल्चर, पंजाब दी इकोनमी, पंजाब दी ज्योग्राफी, सोसाइटी नाल रिलेटेड इंपॉर्टेंट टॉपिक्स ते डेटा तुसी कवर कर सकते हो, विच विल बी वेरी यूजफुल फॉर यू फॉर राइटिंग एसेज एंड मेन्स आंसर्स इन पंजाब पीसीएस. ठीक है जी. उस तो बाद पंजाब पीसीएस की तैयारी लिए डेडिकेटेड 4 मंथ की टेस्ट सीरीज है. इनू लगाओ, आपकी प्रैक्टिस करो, आपका स्टेटस देखो कि प्रैपरेशन तुहाडी किस लैवल ते चल रही है. सो डू कंसिडर ज्वाइनिंग दिस. एंड अगर तुसी पर्सनल मेंटरशिप मेरे नाल गलबात करना चाहते हो, तुहाडा हर कोई डाउट क्लीयर करना चाहते हो, यू शुड जॉइन दिस प्रोग्राम. इस बेसिक वीडियोज़ है जिस मैं तुहानू बेसिक गाइडलाइनस दिती हैं कि तुसी हर चीज़ करनी किस तरीके नाल है. एंड उस तो बाद भी तुसी रेगुलर मेरे टच विच रहोंगे टू इनफॉर्म मी अबाउट योर परफॉर्मेंस. तुहानू जो भी इशूज़ आ रहे हैं वो रेगुलर बेसिस पर तुसी मेरे नाल डिस्कस कर सकते हो. सो आई विल बी योर पर्सनल मेंटर थ्रू दिस प्रोग्राम. एंड जो बच्चे हरियाणा दे विच डीएसपी एसटीएम तहसीलदार लगना चाहते हैं उन्होंने लिए बहुत अच्छी ऑपरचुनिटी है. एचसीएस ने आपकी सीट्स डिकलेयर कर दी है. प्रीलिम्स 11 फरवरी नू डिकलेयर किया उन्होंने. सो क्रैश कोर्स के फॉर्म विच वी हैव लॉन्च्ड दिस कोर्स. 6 दिसंबर तो यह शुरू होया है. 2 क्लासेस 3 क्लासेस तक हो चुकी ने. यू कैन स्टिल ज्वाइन दिस कोर्स. ठीक है जी. कोई भी डाउट है, कोई भी क्वेरी है, तुसी किसी भी कोर्स इंटरस्टेड हो, जस्ट मैसेज अस ऑन दिस नंबर. वी विल गाइड यू more on that course or that the program that we are running. Right, let's start with the video. Important news items dekhde aaj kehdi hai. Diaspora element nal related do chotiyan chotiyan khabra aayi hain jinhan nu assi answers ch use kar sakde hain as examples or data. So for that purpose this can be used. Then Punjab government hydrogen policy draft kar rahi hai, which is a very great step for Punjab. National hydrogen mission ta लॉन्च होया ही सी इस बजट च, बट हुन पंजाब गवर्नमेंट भी इनिशिएटिव लै रही है. दिस इज ऑलसो इंपॉर्टेंट फॉर अस. दैन ड्रग जिहड़ा कि बहुत वड्डा प्रॉब्लम है पंजाब दा, उहदे लई कुछ इनिशिएटिव लिता गया है. वी कैन साइट इट इन आवर आंसर्स एंड एसेज, दैट इज वाई इट इज इंपॉर्टेंट. एंड फाइनली आदित्य L1 बहुत ही इंपॉर्टेंट मिशन. कुछ दिन पहला कोई बच्चा परेशान सी कि मैंने कवर नहीं किया. ऑल्दो आई हैव कवर्ड दिस टॉपिक सो मैनी टाइम्स इन माई वीडियोज in very much detail, but for that student and for all the fresh student jede hun sanu join kar rahe unna layi main detail vich ajj discuss karungi, because this mission is very important. Theek hai ji, let's start with the first news. 9521 Indians in foreign prisons. Theek hai ji, parliament de vich apne minister of state for external affairs ne eh information eh data ditta hai, matlab bahut legitimate data hai. Tusi GS2IR de diaspora wale questions ch eh data mention kar sakde ho. If anywhere you have to mention ki sade diaspora kya problems, kya issues face karde hai, you can cite this data. Then ki पार्लियामेंट विच डाटा प्रेजेंट किया गया सी कि 9000 तो ज्यादा 9500 तो ज्यादा इंडियंस फॉरन प्रिजनर्स च बंदे हुए है. तुसी कह सकते हो बहुत सारे स्पाई दी जुर्म ते हो जाते हैं, जिवें कतार च आपां देख रहे हैं. उस तो बाद बहुत सारे फिशरमैन कैद किए जाते हैं, बहुत सारे बॉर्डर ते लोग जिहड़े गलती नाल क्रॉस वगैरह कर जाते हैं वो फड़े जाते हैं. सो देर आर so many Indians who are lingering in the jails of foreign nations. ठीक है. सो ये काफ़ी कंसर्निंग इशू है. गवर्नमेंट नो इस इशू पर भी ध्यान देना चाहिए है. यू कैन राइट लाइक दैट इन योर आंसर्स. ठीक है. सब तो ज़्यादा प्रिजनर्स अगर तुम देखो तो साउदी की जेलों में बैठे ने 2200 प्रिजनर्स, UAE 2100 ऑलमोस्ट, नेपाल 1200, कतर, मलेशिया इस तरीके नाल कंट्रीज वेरी करता है. ये वैसे इन्फॉर्मेशन ज़्यादा रेलिवेंट नहीं है, बट थोड़ा बहुत जो भी याद करो डाटा कितने भी साइट करन दे काम आ सकता है. तो इंडिया का देखो बहुत सारी 31 कंट्रीज नाल अग्रीमेंट ऑफ ट्रांसफर है ऑफ सेंटेंस्ड पर्सनस. मतलब ये है कि अगर समझ लो कोई इंडियन लेट से एक्स कंट्री विच फड़िया जाता है, सो उन्हूं 5 साल की सज़ा सुनाई जाती है. ठीक है. सो लेट से कि 2 साल वो उन्हां दी जेल विच रहा, बट अगर ट्रांसफर ऑफ दिस सेंटेंस्ड प्रिजनर अग्रीमेंट है तो वो इंडिया च बाद च ट्रांसफर कर दिता जा सकता है. तो बाकी दी कैद 3 साल की कैद इंडिया दे विच पूरी करेगा.
ਰਾਈਟ ਇਸ ਨਾਲ ਕੁਝ ਤਾਂ ਰਾਈਟਸ ਜਿਹੜੇ ਆ ਪ੍ਰਿਜ਼ਨਰ ਦੇ ਇਨਸ਼ੋਰ ਹੁੰਦੇ ਆਪਦੀ ਕੰਟਰੀ ਵਿੱਚ ਆਪਦੇ ਲੋਕਾਂ ਨੂੰ ਮਿਲ ਸਕਦਾ ਆਪਦੀ ਫੈਮਿਲੀ ਨੂੰ ਰੈਗੂਲਰ ਬੇਸਿਸ ਤੇ ਵਿਜ਼ਿਟਸ ਵੀ ਉਹ ਲੈ ਸਕਦਾ ਹੈ ਜਿਹੜਾ ਕਿ ਬਾਹਰਲੀ ਕੰਟਰੀ ਵਿੱਚ ਔਖਾ ਹੋ ਸਕਦਾ ਹੈ ਫੋਰ ਫਾਈਨੈਂਸ਼ੀਅਲ ਔਰ ਅਦਰ ਰੀਜ਼ਨਸ ਸੋ ਦਿਸ ਇਜ਼ ਹਾਊ ਦਿਸ ਇਨਫੋਰਮੇਸ਼ਨ ਕੈਨ ਬੀ ਵੈਰੀ ਵੈਲ ਯੂਜ਼ਡ ਇਨ ਡਾਇਸਪੋਰਾ ਅਫੇਅਰਸ ਵਾਲੇ ਕੁਐਸਚਨਸ ਚ ਜਾਂ ਐਸੇਸ ਚ ਵੀ ਬਹੁਤ ਐਸੇ ਵੀ ਆਉਂਦੇ ਨੇ ਠੀਕ ਹੈ ਸੈਕਿੰਡ ਅਗੇਨ ਰਿਲੇਟਿਡ ਨਿਊਜ਼ ਹੈ ਅਗੇਨ ਇੱਕ ਬਹੁਤ ਹੀ ਅਮੀਰ ਇਨਸਾਨ ਹੂ ਇਜ਼ ਨਾਓ ਕਰੰਟਲੀ ਇਨ ਸਟੇਇੰਗ ਅਬਰੋਡ ਬਟ ਉਹ ਓਰਿਜਨਲੀ ਖੰਨਾ ਤੋਂ ਬਿਲੋਂਗ ਕਰਦੇ ਆ ਪੰਜਾਬ ਦੇ ਖੰਨਾ ਤੋਂ ਬਿਲੋਂਗ ਕਰਦੇ ਨੇ ਰਾਈਟ ਸੋ ਇਹ ਨਿਊਜ਼ ਆਪਾਂ ਨੂੰ ਕੀ ਦੱਸ ਰਹੀ ਹੈ ਇਹ ਭਗਵੰਤ ਸਿੰਘ ਨਾਮ ਦੇ ਜੋ ਇੰਡੀਵਿਜੁਅਲ ਹੈ ਹੀ ਹੈਜ਼ ਡਿਸਾਈਡਿਡ ਟੂ ਇਨਵੈਸਟ 500 crore ਰੁਪੀਜ਼ ਇਨ ਪੰਜਾਬ ਠੀਕ ਹੈ ਸਿਟਰਸ ਫਰੂਟਸ ਨੂੰ ਲੈ ਕੇ ਫੂਡ ਪ੍ਰੋਸੈਸਿੰਗ ਇਨ ਦੇ ਫੀਲਡ ਵਿੱਚ ਹੀ ਇਜ਼ ਟਰਾਇੰਗ ਟੂ ਇਨਵੈਸਟ ਇਜ਼ ਮਨੀ ਰਾਈਟ ਇਹ ਦੇਖੋ ਪੰਜਾਬ ਦੀ ਇਕੋਨਮੀ ਨੂੰ ਪੁਸ਼ ਕਰੇਗਾ ਪੰਜਾਬ ਵਿੱਚ ਜੋਬਸ ਕ੍ਰੀਏਟ ਕਰੇਗਾ ਪੰਜਾਬ ਦੀ ਸਟੇਟ GDP ਆਪਾਂ ਜਿਵੇਂ ਕਹਿ ਦਿੰਦੇ ਹਾਂ ਉਹਨੂੰ ਪੁਸ਼ ਕਰੇਗਾ ਠੀਕ ਹੈ ਪੰਜਾਬ ਵਿੱਚ ਐਗਰੀਕਲਚਰ ਸੈਕਟਰ ਨੂੰ ਫੂਡ ਪ੍ਰੋਸੈਸਿੰਗ ਇੰਡਸਟਰੀ ਨੂੰ ਬੂਸਟ ਕਰੇਗਾ ਰਾਈਟ ਦਿਸ ਇਜ਼ ਅ ਵੈਰੀ ਗੁੱਡ ਐਗਜ਼ਾਮਪਲ ਤੁਸੀਂ ਇਹਨੂੰ ਐਜ਼ ਐਨ ਐਗਜ਼ਾਮਪਲ ਸਾਈਟ ਕਰ ਸਕਦੇ ਹੋ ਕਿ ਸਾਡੇ ਡਾਇਸਪੋਰਾ ਸਾਡੇ ਲਈ ਕਿਆ ਰੋਲ ਪਰਫਾਰਮ ਕਰ ਰਹੇ ਹੈ ਠੀਕ ਹੈ ਉੱਥੇ ਰਿਚਿਸ ਕ੍ਰੀਏਟ ਕਰਕੇ ਦੇ ਆਰ ਇਨਵੈਸਟਿੰਗ ਬੈਕ ਇਟ ਇਨ ਟੂ ਦੀ ਇੰਡੀਅਨ ਡਿਵੈਲਪਮੈਂਟ ਪ੍ਰੋਸੈਸ ਠੀਕ ਹੈ ਸੋ ਇਹ ਭਗਵੰਤ ਸਿੰਘ ਨਾਮ ਦੇ ਇੰਡੀਵਿਜੁਅਲ ਦਾ ਨਾਮ ਵੀ ਤੁਸੀਂ ਲਿਖ ਸਕਦੇ ਹੋ ਇਹ ਖੰਨੇ ਤੋਂ ਨੇ ਤੇ ਇਹ ਫੂਡ ਪ੍ਰੋਸੈਸਿੰਗ ਵਿੱਚ ਇਨਵੈਸਟ ਕਰਨ ਵਾਲੇ ਹੈ ਇਹ ਪੂਰੀ ਲਾਈਨ ਤੁਸੀਂ ਐਜ਼ ਐਨ ਐਗਜ਼ਾਮਪਲ ਆਪਦੇ ਆਨਸਰਸ ਚ ਸਾਈਟ ਕਰ ਸਕਦੇ ਹੋ ਯੂ ਵਿਲ ਗੈਟ ਵੈਰੀ ਗ੍ਰੇਟ ਮਾਰਕਸ ਠੀਕ ਹੈ ਬਿਲੀਵ ਮੀ ਔਨ ਦਿਸ ਠੀਕ ਹੈ ਐਵੇਂ ਨਾ ਸਮਝੋ ਕਿ ਕੁਛ ਵੀ ਮੈਡਮ ਕਹੀ ਜਾਂਦੀ ਹੈ ਦਿਸ ਇਜ਼ ਨਾਟ ਹਾਊ ਇਟ ਵਰਕਸ ਆਈ ਹੈਵ ਯੂਜ਼ਡ ਦੀਸ ਟ੍ਰਿਕਸ ਟੂ ਗੈਟ ਦ ਮਾਰਕਸ ਦੈਟ ਆਈ ਹੈਵ ਅਟੇਨਡ ਦ ਰੈਂਕ ਆਈ ਹੈਵ ਅਟੇਨਡ ਸੋ ਯੂ ਆਲਸੋ ਨੀਡ ਟੂ learn such examples, such datas, which can impress the examiner and he will be forced to give you extra marks for these. Okay? So this is how it can be done. Second, aa gaya green hydrogen policy draft ready. So Punjab government jehdi hai, green hydrogen policy of the state level te draft kar rahi hai. Aje draft level te hai, matlab suggestions lai open hai, aje finalize nahi hui hai. But eda basic aim kya hai? Firstly, ਜਿਹੜਾ ਵੀ ਪੰਜਾਬ ਚ ਐਗਰੀਕਲਚਰਲ ਵੇਸਟ ਐਗਰੀਕਲਚਰਲ ਰੈਸੀਡਿਊ ਜਨਰੇਟ ਹੋ ਰਿਹਾ ਹੈ ਉਹਨੂੰ ਐਨਰਜੀ ਵਿੱਚ ਕਨਵਰਟ ਕਰਨਾ ਉਹਨੂੰ ਆਲਟਰਨੇਟਿਵ ਫਿਊਲ ਵਿੱਚ ਕਨਵਰਟ ਕਰਨਾ ਰਾਈਟ ਸੋ ਇਹਦਾ ਏਮ ਇਹੀ ਹੈ ਕਿ ਪੰਜਾਬ ਜਿਹੜਾ ਹੈ ਗ੍ਰੀਨ ਹਾਈਡਰੋਜਨ ਅਮੋਨੀਆ ਪ੍ਰੋਡਿਊਸ ਕਰੇ ਵਿਦ ਅ ਕਪੈਸਿਟੀ ਆਫ 100 kilotons ਪਰ ਐਨਮ ਠੀਕ ਹੈ ਐਂਡ ਸੈਕਿੰਡ ਇਹ ਹੈ ਕਿ ਮਾਡਰਨ manufacturing capacities innovative manufacturing capacities to produce hydrogen jehdi hai create kiti jaan from biomass gasification ki kivein assi agricultural waste to hydrogen green hydrogen produce kar sakde hai that will be the focus of the policy theek hai so that is what the aim currently is theek hai वैसे in general green hydrogen bare janna tuhanu bahut zaruri hai although I have discussed this in detail in the earlier discussions thoda ja main das danni hai ਦੇਖੋ ਹਾਈਡਰੋਜਨ ਇੱਕ ਬਹੁਤ ਅੱਛਾ ਸੋਰਸ ਹੋ ਸਕਦਾ ਆਪਣੀ ਐਨਰਜੀ ਦਾ ਇਹਨੂੰ ਗ੍ਰੀਨ ਕਿਉਂ ਕਹਿ ਰਹੇ ਨੇ ਦੇਖੋ ਕਿ ਹਾਈਡਰੋਜਨ ਫਾਰਮੇਸ਼ਨ ਦਾ ਪ੍ਰੋਸੈਸ ਜਿਹੜਾ ਹੁੰਦਾ ਹੈ ਯੂਜੁਅਲੀ ਇਨਵਾਇਰਮੈਂਟ ਫਰੈਂਡਲੀ ਹੁੰਦਾ ਹੈ ਇਹ ਇਲੈਕਟ੍ਰੋਲਾਈਸਿਸ ਦੀ ਜਿਹੜੀ ਰਿਐਕਸ਼ਨ ਨਾਲ ਪ੍ਰੋਡਿਊਸ ਹੁੰਦਾ ਹੈ ਜਿਹੜੇ ਇੰਜੀਨੀਅਰਿੰਗ ਵਾਲੇ ਸਟੂਡੈਂਟਸ ਆ ਉਹ ਤਾਂ ਸਮਝਣਗੇ ਹਾਈਡਰੋਜਨ ਨੂੰ ਬ੍ਰੇਕਡਾਊਨ ਕੀਤਾ ਜਾਂਦਾ ਹੈ ਆਈ ਮੀਨ ਵਾਟਰ ਨੂੰ ਸੋਰੀ ਵਾਟਰ ਨੂੰ ਬ੍ਰੇਕਡਾਊਨ ਕੀਤਾ ਜਾਂਦਾ ਹੈ ਇੰਟੂ ਹਾਈਡਰੋਜਨ ਐਂਡ ਆਕਸੀਜਨ ਦਿਸ ਹਾਈਡਰੋਜਨ ਇਜ਼ ਯੂਜ਼ਡ ਦੀ ਐਨਰਜੀ ਠੀਕ ਹੈ ਸੋ ਇਸੇ ਲਈ ਇਹ ਕਾਫ਼ੀ ਕਲੀਨ ਪ੍ਰੋਸੈਸ ਹੁੰਦਾ ਹੈ ਨੋ ਹਾਰਮਫੁਲ ਗੈਸ ਅਮਿਸ਼ਨ ਇਸ ਤੋਂ ਹੁੰਦੀਆਂ ਨੋ ਗ੍ਰੀਨ ਹਾਊਸ ਗੈਸਿਸ ਆਰ ਐਮਿਟਿਡ ਇਸ ਲਈ ਇਹ ਕਾਫ਼ੀ ਹੁਣ ਆਪਣੀ ਪੂਰੀ ਗਵਰਨਮੈਂਟ ਇਹ 'ਤੇ ਫੋਕਸ ਕਰ ਰਹੀ ਹੈ ਕੰਪਲੀਟ ਪਿਓਰ ਇਲੈਕਟ੍ਰੋਲਾਈਸਿਸ ਨਾਲ ਇਹ ਹੋ ਜਾਂਦਾ ਹੈ ਪ੍ਰੋਡਿਊਸ ਇਸ ਲਈ ਇਹ ਕਲੀਨ ਸੋਰਸ ਆਫ ਐਨਰਜੀ ਕਿਹਾ ਜਾਂਦਾ ਹੈ ਠੀਕ ਹੈ ਬਟ ਇਹ ਸਪਲਿਟ ਕਰਨਾ ਜਿਹੜਾ ਹੈ ਖੁਦ ਬਹੁਤ ਐਨਰਜੀ ਇੰਟੈਂਸਿਵ ਪ੍ਰੋਸੈਸ ਹੈ ਬਟ ਉਹਦੇ ਲਈ ਆਪਾਂ ਰਿਨਿਊਏਬਲ ਐਨਰਜੀ ਹੋਰ ਯੂਜ਼ ਕਰ ਸਕਦੇ ਹਾਂ ਟੂ ਪਰਫਾਰਮ ਦਿਸ ਇਲੈਕਟ੍ਰੋਲਾਈਸਿਸ ਰਿਐਕਸ਼ਨ ਰਾਈਟ ਬਟ ਇਹ ਟੈਕਨੀਕਲੀ ਔਖਾ ਕੰਮ ਹੈ ਇਸ ਲਈ ਵੀ ਆਰ ਲੁਕਿੰਗ ਫੋਰ ਇਨੋਵੇਸ਼ਨਸ ਆਲਸੋ ਇਨ ਦਿਸ ਫੀਲਡ ਪੂਰੀ ਸੈਂਟਰਲ ਗਵਰਨਮੈਂਟ ਨੇ ਵੀ ਇਸ ਏਰੀਆ ਨੂੰ ਪੁਸ਼ ਕਰਨ ਲਈ ਨੈਸ਼ਨਲ ਗ੍ਰੀਨ ਹਾਈਡਰੋਜਨ ਮਿਸ਼ਨ ਜਿਹੜਾ ਹੈ ਲਾਂਚ ਕੀਤਾ ਹੈ ਨੈਸ਼ਨਲ ਲੈਵਲ ਦਾ ਆਲਮੋਸਟ 20,000 crore ਰੁਪਏ ਦੀ ਲਾਗਤ ਨਾਲ ਇਹ ਮਿਸ਼ਨ ਨੂੰ ਲਾਂਚ ਕੀਤਾ ਗਿਆ ਰਾਈਟ ਨਾ ਇਹ ਕਿਉਂ ਇੰਪੋਰਟੈਂਟ ਹੈ ਆਪਾਂ ਕਿਉਂ ਕਰ ਰਹੇ ਹਾਂ ਮਲਟੀਪਲ ਰੀਜ਼ਨਸ ਐਜ਼ ਵੀ ਨੋ ਅਸੀਂ ਪਹਿਲੀ ਗੱਲ ਤਾਂ ਗ੍ਰੀਨ ਗਰੋਥ ਗ੍ਰੀਨ ਸਸਟੇਨੇਬਲ ਗਰੋਥ ਤੇ ਫੋਕਸ ਕਰ ਰਹੇ ਹਾਂ ਗ੍ਰੀਨ ਲਿਵਿੰਗ ਤੇ ਫੋਕਸ ਕਰ ਰਹੇ ਹਾਂ ਉਹਦੇ ਲਈ ਇਹ ਜੇ ਗ੍ਰੀਨ ਫਿਊਲਸ ਹੋਣਾ ਰਿਨਿਊਏਬਲ ਐਨਰਜੀ ਹੋਣਾ ਬਹੁਤ ਜ਼ਰੂਰੀ ਹੈ ਰਾਈਟ ਸਾਡੇ ਰਿਨਿਊਏਬਲ ਐਨਰਜੀ ਗੋਲਸ ਨੂੰ ਮੀਟ ਕਰਨ ਲਈ ਸਾਡੀ ਇੰਟਰਨੈਸ਼ਨਲ ਕਮਿਟਮੈਂਟਸ ਜਿਹੜੀਆਂ ਅਸੀਂ ਇੰਟਰਨੈਸ਼ਨਲ ਲੈਵਲ ਤੇ ਰੱਖੀਆਂ ਉਹਨਾਂ ਨੂੰ ਪ੍ਰੋਡਿਊਸ ਕਰਨ ਲਈ
ਗ੍ਰੀਨਹਾਊਸ ਗੈਸਿਸ ਦੀ ਐਮਿਸ਼ਨਸ ਨੂੰ ਘਟਾਉਣ ਲਈ ਕੋਸਟ ਇਫੈਕਟਿਵ ਵੇ ਆਫ ਜਨਰੇਟਿੰਗ ਐਨਰਜੀ ਨੂੰ ਕ੍ਰੀਏਟ ਕਰਨ ਲਈ ਫੋਰ ਆਲ ਦੀਸ ਰੀਜ਼ਨਸ ਵੀ ਆਰ ਫੋਕਸ ਔਨ ਗ੍ਰੀਨ ਗ੍ਰੀਨ ਲਿਵਿੰਗ ਸਸਟੇਨੇਬਲ ਲਿਵਿੰਗ ਹੈਲਦੀ ਲਿਵਿੰਗ ਦੈਟ ਇਜ਼ ਦ ਕੀ ਰਾਈਟ ਦਿਸ ਇਜ਼ ਵਾਟ ਯੂ ਕੈਨ ਲਰਨ ਫਰੋਮ ਦਿਸ ਨਾਓ ਨੈਕਸਟ ਨਿਊਜ਼ ਆਈਟਮ ਹੈ ਦੇਖੋ ਡਰੱਗਸ ਬਹੁਤ ਇੰਪੋਰਟੈਂਟ ਇਸ਼ੂ ਹੈ ਬਹੁਤ ਸੀਰੀਅਸ ਇਸ਼ੂ ਹੈ ਪੰਜਾਬ ਦਾ ਡਰੱਗ ਦੇ ਰਿਗਾਰਡਿੰਗ ਅਵੇਅਰਨੈਸ ਕ੍ਰੀਏਟ ਕਰਨ ਲਈ ਡਿਫਰੈਂਟ ਮੈਜਰਸ ਜਿਹੜੇ ਹੈ ਪੰਜਾਬ ਦੁਆਰਾ ਲਿੱਤੇ ਜਾਂਦੇ ਆ ਆਪਾਂ ਪਹਿਲਾਂ ਹੋਪ ਇਨੀਸ਼ੀਏਟਿਵ ਵੀ ਵੈਰੀ ਇੰਪੋਰਟੈਂਟ ਇਨੀਸ਼ੀਏਟਿਵ ਆਪਾਂ ਡਿਸਕਸ ਕੀਤਾ ਸੀ ਜਿਹੜਾ ਯੂ ਨਾ ਆਪਣੇ ਪ੍ਰਾਈਮ ਚੀਫ ਮਿਨਿਸਟਰ ਖੁਦ ਸਪੀਅਰ ਹੈਡ ਕਰ ਰਹੇ ਸੀ ਹੁਣ ਇਹ ਡਿਸਟ੍ਰਿਕਟ ਲੈਵਲ ਤੇ ਇਨੀਸ਼ੀਏਟਿਵ ਡਿਸਟ੍ਰਿਕਟ ਪੁਲਿਸ ਦੁਆਰਾ ਲਿੱਤਾ ਗਿਆ ਹੈ ਜਿਹਦੇ ਵਿੱਚ ਉਹਨਾਂ ਨੇ ਹਾਕੀ ਮੈਚ ਔਰਗੇਨਾਈਜ਼ ਕਰਾਇਆ ਪੰਜਾਬ ਅਗੇਂਸਟ ਡਰੱਗਸ ਕੈਂਪੇਨ ਦੇ ਨਾਮ ਤੋਂ ਤਾਂ ਕਿ ਅਵੇਅਰਨੈਸ ਫੈਲੇ ਠੀਕ ਹੈ ਸਾਰੇ ਪੁੱਛਣਗੇ ਜੀ ਹਾਕੀ ਮੈਚ ਹੋ ਰਿਹਾ ਹਾਕੀ ਮੈਚ ਹੋ ਰਿਹਾ ਕਿਉਂ ਹੋ ਰਿਹਾ ਐਂਡ ਦੇਅਰ ਵੀ ਵਿਲ ਬੀ ਕ੍ਰੀਏਟਿੰਗ ਅਵੇਅਰਨੈਸ ਅਬਾਊਟ ਡਰੱਗਸ ਲੋਕਾਂ ਨੂੰ ਯੂ ਨੋ ਭਾਸ਼ਣ ਵਗੈਰਾ ਦੇ ਕੇ ਇਹ ਇਨਕਰੇਜ ਕੀਤਾ ਜਾਏਗਾ ਟੂ ਮੂਵ ਅਵੇ ਫਰੋਮ ਡਰੱਗਸ ਠੀਕ ਹੈ ਸੋ ਐਜ਼ ਐਨ ਐਗਜ਼ਾਮਪਲ ਦਿਸ ਕੈਨ ਬੀ ਯੂਜ਼ਡ ਇਹ ਕੈਂਪੇਨ ਦਾ ਨਾਮ ਤੁਸੀਂ ਯੂਜ਼ ਕਰ ਨਾਓ ਲਾਸਟ ਨਿਊਜ਼ ਆਈਟਮ ਇਜ਼ ਅਬਾਊਟ ਆਦਿਤਿਆ ਐਲ-1 ਮਿਸ਼ਨ ਠੀਕ ਹੈ ਜੀ ਇਹ ਸਨ ਨੂੰ ਐਕਸਪਲੋਰ ਕਰਨ ਲਈ ਸਨ ਨੂੰ ਸਟੱਡੀ ਕਰਨ ਲਈ ਰਾਈਟ ਬਹੁਤ ਹੀ ਇੰਪੋਰਟੈਂਟ ਮਿਸ਼ਨ ਹੈ ਜਿਹੜਾ ਇੰਡੀਆ ਨੇ ਲਾਂਚ ਕੀਤਾ ਹੈ ਰਾਈਟ ਸੈਪਟੈਂਬਰ 2 ਦਿਸ ਈਅਰ ਇਹ ਲਾਂਚ ਹੋਇਆ ਸੀ ਤੇ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ 10th ਡਿਸੰਬਰ ਨੂੰ ਇਹਨੇ ਫਸਟ ਪਿਕਚਰਸ ਜਿਹੜੀਆਂ ਹੈ ਫਸਟ ਕਲੀਅਰ ਪਿਕਚਰਸ ਆਫ ਸਨ ਸਨ ਦੀ ਆਊਟਰ ਡਿਸਕ ਦੀਆਂ ਇਹਨੇ ਅਰਥ ਤੇ ਵਾਪਸ ਰੇਡੀਏਟ ਕੀਤੀਆਂ ਹਨ ਦੈਟ ਇਜ਼ ਵਾਈ ਦਿਸ ਇਜ਼ ਵੈਰੀ ਇੰਪੋਰਟੈਂਟ ਠੀਕ ਹੈ ਹੁਣ ਤੁਸੀਂ ਕਹੋਗੇ ਕਿ ਸਨ ਨੂੰ ਸਟੱਡੀ ਕਰਨਾ ਕਿਉਂ ਇੰਪੋਰਟੈਂਟ ਹੈ ਦੇਖੋ ਐਵਰੀਥਿੰਗ ਐਵਰੀ ਇੰਟਾਇਰ ਅਰਥ ਇਜ਼ ਰਿਲੇਟਿਡ ਟੂ ਅਵਰ ਐਗਜ਼ਿਸਟੈਂਸ ਇਜ਼ ਰਿਲੇਟਿਡ ਟੂ ਸਨ ਠੀਕ ਹੈ ਪਲੈਨਟਸ ਜਿਹੜੇ ਹੈ ਉਹ ਕਿਵੇਂ ਮੂਵ ਕਰਦੇ ਆ ਕਿਵੇਂ ਰਹਿੰਦੇ ਨੇ ਸਨ ਤੋਂ ਬਹੁਤ ਸਾਰੀਆਂ ਵਿੰਡਸ ਆਉਂਦੀਆਂ ਰਹਿੰਦੀਆਂ ਸੋਲਰ ਵਿੰਡਸ ਫਲੇਅਰਸ ਮੂਵ ਕਰਦੀਆਂ ਜਿਹੜੇ ਸਾਡੇ ਵੈਦਰ ਨੂੰ ਇੰਪੈਕਟ ਕਰਦੀਆਂ ਹੈ ਸਾਡੇ ਅਰਥ ਦੇ ਗ੍ਰੈਵੀਟੇਸ਼ਨਲ ਪੁੱਲ ਨੂੰ ਵੀ ਇੰਪੈਕਟ ਕਰ ਸਕਦੀਆਂ ਨੇ ਰਾਈਟ ਇਸ ਤਰੀਕੇ ਨਾਲ ਬਹੁਤ ਸਾਰਾ ਇੰਪੈਕਟ ਹੈ ਸਨ ਦਾ ਆਪਣੇ ਅਰਥ ਤੇ ਸੋ ਇਟ ਇਜ਼ ਵੈਰੀ ਇੰਪੋਰਟੈਂਟ ਫੋਰ ਅਸ ਟੂ ਅੰਡਰਸਟੈਂਡ ਸਨ ਦਾ ਐਟਮੋਸਫੇਅਰ ਕਿਹੋ ਜਿਹਾ ਹੈ ਸਨ ਦੇ ਵਿੱਚ ਜੋ ਵੀ ਐਕਟੀਵਿਟੀਜ਼ ਹੁੰਦੀ ਹੈ ਕੈਮੀਕਲ ਰਿਐਕਸ਼ਨਸ ਹੁੰਦੀ ਹੈ ਐਵਰੀਥਿੰਗ ਵੀ ਨੀਡ ਟੂ ਸਟੱਡੀ ਟੂ ਨੋ ਇਟ ਬੈਟਰ ਪੂਰੇ ਸੋਲਰ ਸਿਸਟਮ ਨੂੰ ਸਮਝਣ ਲਈ ਜਿਹੜਾ ਸੈਂਟਰਲ ਸਾਡਾ ਪਲੈਨਟ ਹੈ ਜਿਹੜਾ ਸਾਡਾ ਪੇਰੈਂਟ ਪਲੈਨਟ ਹੈ ਦੈਟ ਇਜ਼ ਸਨ ਉਹਨੂੰ ਸਟੱਡੀ ਕਰਨਾ ਪੇਰੈਂਟ ਸਟਾਰ ਹੈ ਸੋਰੀ ਪੇਰੈਂਟ ਸਟਾਰ ਹੈ ਜੋ ਸਨ ਉਹਨੂੰ ਸਟੱਡੀ ਕਰਨਾ ਬਹੁਤ ਇੰਪੋਰਟੈਂਟ ਠੀਕ ਹੈ ਸੋ ਇਸੇ ਲਈ ਆਦਿਤਿਆ ਮਿਸ਼ਨ ਜੋ ਹੈ ਲਾਂਚ ਕੀਤਾ ਗਿਆ ਹੈ ਨਾਓ ਇਹਦਾ ਮਕਸਦ ਕਿਆ ਰਹੇਗਾ ਦੇਖੋ ਐਜ਼ ਆਈ ਟੋਲਡ ਯੂ ਸਨ ਨੂੰ ਪੂਰਾ ਕੰਪਲੀਟਲੀ ਸਟੱਡੀ ਕਰਨਾ ਸਪੈਸ਼ਲੀ ਸਭ ਤੋਂ ਪਹਿਲਾਂ ਆਊਟਰ ਸਰਫੇਸ ਆਫ ਸਨ ਜਿਹਨੂੰ ਕਰੋਨਾ ਕਿਹਾ ਜਾਂਦਾ ਹੈ ਆਊਟਰ ਸਰਫੇਸ ਆਫ ਸਨ ਨੂੰ ਪੂਰਾ ਚੰਗੀ ਤਰ੍ਹਾਂ ਸਟੱਡੀ ਕਰਨਾ ਸਨ ਦੇ ਜਿਹੜੇ ਸੋਲਰ ਫਲੇਅਰਸ ਨਿਕਲਦੇ ਆ ਇਸ ਤਰੀਕੇ ਨਾਲ ਡਿਫਰੈਂਟ ਡਾਇਰੈਕਸ਼ਨ ਡਿਫਰੈਂਟ ਪਲੈਨਟਸ ਨੂੰ ਇੰਪੈਕਟ ਕਰ ਰਿਹਾ ਉਹਨਾਂ ਨੂੰ ਸਟੱਡੀ ਕਰਨਾ ਸੋਲਰ ਵਿੰਡਸ ਵੀ ਕਾਫੀ ਫਲੋ ਕਰਦੀਆਂ ਹੈ ਉਹਨਾਂ ਨੂੰ ਸਟੱਡੀ ਕਰਨਾ ਦੈਨ ਸਨ ਦੀ ਹੋਰ ਲੇਅਰਸ ਹੈ ਜਿਵੇਂ ਕਿ ਕਰੋਮੋਸਫੇਅਰ ਫੋਟੋਸਫੇਅਰ ਠੀਕ ਹੈ ਇਹ ਸਾਰੀ ਏਰੀਆਸ ਨੂੰ ਸਨ ਦੇ ਸਟੱਡੀ ਕਰਨਾ ਦੈਟ ਇਜ਼ ਵਾਟ ਇਜ਼ ਦੀ ਮੇਨ ਮਿਸ਼ਨ ਆਫ ਦਿਸ ਆਦਿਤਿਆ ਐਲ-1 ਠੀਕ ਹੈ ਹੁਣ ਐਲ-1 ਕਿਆ ਹੈ ਰਾਈਟ ਸੋ ਦੇਖੋ ਸੋਲਰ ਸਿਸਟਮ 'ਚ ਵੀ ਹੈਵ ਰਿਕਗਨਾਈਜ਼ਡ ਦੀਜ ਪੁਆਇੰਟਸ ਲੈਗਰੇਂਜ ਪੁਆਇੰਟਸ ਜਿਹਨਾਂ ਨੂੰ ਆਪਾਂ ਕਹਿੰਦੇ ਹੈ ਰਾਈਟ ਇਹਨਾਂ ਦਾ ਇੰਪੋਰਟੈਂਸ ਕਿਆ ਹੁੰਦਾ ਹੈ ਇਸ ਪੁਆਇੰਟਸ ਤੇ ਜਿਹੜੇ ਆਪਣੇ ਸਪੇਸ ਮਿਸ਼ਨਸ ਹੈ ਉਹ ਕਾਫੀ ਸਟੇਬਲ ਰਹਿੰਦੇ ਨੇ ਤੇ ਸਟੇ ਪੁੱਟ ਇਨ ਦ ਪਲੇਸ ਵੇਅਰ ਦੇ ਆਰ ਪੁੱਟ ਠੀਕ ਹੈ ਅਗਰ ਇਹਨਾਂ ਚੋਂ ਕਿਸੇ ਵੀ ਪੁਆਇੰਟ ਤੇ ਆਪਾਂ ਪਲੇਸ ਕਰਾਂਗੇ ਉੱਥੇ ਹੀ ਖੜੇ ਰਹਿਣਗੇ ਅਦਰਵਾਈਜ਼ ਸਪੇਸ ਵਿੱਚ ਸਟੇਬਲ ਰਹਿਣਾ ਬਹੁਤ ਹੀ ਡਿਫੀਕਲਟ ਹੁੰਦਾ ਹੈ ਬਹੁਤ ਹੀ ਐਨਰਜੀ ਕੰਜ਼ਿਊਮਿੰਗ ਪ੍ਰੋਸੈਸ ਹੁੰਦਾ ਹੈ ਬਟ ਇਹਲੇ ਪੁਆਇੰਟਸ ਦੀ ਖਾਸੀਅਤ ਕਿਆ ਹੈ ਇਸ ਪੁਆਇੰਟਸ ਤੇ ਕਿਆ ਹੁੰਦਾ ਹੈ ਕਿ ਜਿਹੜੇ ਮਾਸਿਸ ਹੁੰਦੇ ਆ ਗ੍ਰੈਵੀਟੇਸ਼ਨਲ ਪੁੱਲ ਹੁੰਦਾ ਹੈ ਦੈਟ ਈਕੁਅਲਸ ਦੀ ਸੈਂਟਰੀਪੀਟਲ ਫੋਰਸ ਠੀਕ ਹੈ ਸੋ ਇਸੇ ਵਜ੍ਹਾ ਤੋਂ ਤੁਸੀਂ ਕਹਿ ਸਕਦੇ ਹੋ ਕਿ ਫੋਰਸਿਸ ਜਿਹੜੀਆਂ ਹੈ ਉਹ ਈਕੁਅਲਾਈਜ਼ ਹੋ ਜਾਂਦੀਆਂ ਹੈ ਦੈਟ ਇਜ਼ ਵਾਈ ਦ ਓਬਜੈਕਟ ਦੈਟ ਇਜ਼ ਪੁੱਟ ਐਟ ਦੀਜ਼ ਪੁਆਇੰਟਸ ਦੈਟ ਰਿਮੇਨਸ ਵੇਅਰ ਇਟ ਇਜ਼ ਪੁੱਟ ਠੀਕ ਹੈ ਅਗਰ ਹੋਰ ਕਿਤੇ ਵੀ ਪਾਉਂਗੇ ਤਾਂ ਗ੍ਰੈਵੀਟੇਸ਼ਨ ਤੇ ਸੈਂਟਰੀਪੀਟਲ ਫੋਰਸ ਮੈਚ ਨਹੀਂ ਕਰ ਪਾਉਣਗੇ ਇਹਦੇ ਕਰਕੇ ਇਟ ਵਿਲ ਨੋਟ ਬੀ ਸਟੇਬਲ ਇਟ ਵਿਲ ਕੀਪ ਮੂਵਿੰਗ ਫਰੋਮ ਹੇਅਰ ਟੂ ਦੇਅਰ ਹੇਅਰ ਟੂ ਦੇਅਰ ਔਰ ਮੇ ਨੋਟ ਬੀ ਏਬਲ ਟੂ ਸਟੇ ਦੇਅਰ ਤਾਂ ਆਪਾਂ ਅਗਰ ਕੋਈ ਵੀ ਸਪੇਸ ਸਟੱਡੀ ਕਰਨੀ ਹੈ ਸਨ ਸਟੱਡੀ ਕਰਨੀ ਹੈ ਵੀ ਹੈਵ ਟੂ ਪਲੇਸ ਅਵਰ ਓਬਜੈਕਟਸ ਐਟ ਦੀਜ਼ ਇੰਪੋਰਟੈਂਟ ਪੁਆਇੰਟਸ ਇਟਸੈਲਫ ਠੀਕ ਹੈ ਇਸੇ ਲਈ ਇਹ ਆਦਿਤਿਆ ਐਲ-1 ਮਿਸ਼ਨ ਜਿਹੜਾ ਹੈ ਆਦਿਤਿਆ ਐਲ-1
लग्रांज वन पॉइंट पे प्लेस किया गया है. दिस पॉइंट इज वेरी इंपॉर्टेंट बिकॉज इट मेक्स इट पॉसिबल फॉर द ऑब्जेक्ट्स टू स्टे पुट एट देयर पोजिशन, राइट. दैट इज वाई दिस नेम इज गिवन. इन लग्रांजे पॉइंट्स का ए सिग्निफिकेंस है, इतने क्वेश्चन भी आ सकता है, सो इनू ध्यान नाल पढ़ो, राइट. तो वही सानू वो पढ़ना क्यों जरूरी है, एज आई टोल्ड यू, पूरी हीलियोफिजिक्स यानी कि स्टडी ऑफ सन इज वेरी इंपॉर्टेंट, क्योंकि ये साडा पेरेंट स्टार है, साडा सोर्स ऑफ सर्वाइवल है. अगर इनू ही नहीं पढ़ांगे तो आप किमें जान पावांगे कि इहदे वेरियस इंपैक्ट्स क्या है, ग्रैविटी नू किमें इंपैक्ट करता है, ग्रैविटेशनल पुल, ये विंडस भेजता है, ये फ्लेयर्स भेजता है, बहुत सारे सोलर स्टॉर्म्स भी होंगे जेडे सानू इंपैक्ट करते हैं. पूरा यूनिवर्स, पूरा सोलर सिस्टम इज गेटिंग इम्पैक्टेड बाय सन, दैट इज अवर पेरेंट स्टार. दैट इज वाई टू नो मोर अबाउट अवर यूनिवर्स, टू नो अबाउट अवर गैलेक्सी मिल्की वे, टू नो मोर अबाउट सन्स इम्पैक्ट्स ऑन अर्थ इन वेरियस फॉर्म्स, विंड्स, फ्लेयर्स, स्टॉर्म्स दी फॉर्म विच इज वेरी इंपॉर्टेंट फॉर अस टू स्टडी सन. ठीक है, इसीलिए तुम देखो सिर्फ इंडिया ही नहीं, बहुत सारी कंट्रीज ने अज तक सन ते वेरियस काइंड ऑफ मिशन भेजे है. हीलियोस मिशन यूएस जर्मनी ने कंबाइंड भेजा है, पायनियर सिर्फ यूएस का, सोहो यूरोप एंड यूएस का, देन यूएस ने काफी सारे होर मिशंस भेजे है, एंड जापान ने भी दो मिशन भेजे है अजे तक, राइट. इन्हों भी याद करने की कोशिश करो, क्वेश्चन ऑन बीजो. ठीक है, दिस इज ऑल अबाउट दिस. ये मेन्स का क्वेश्चन भी आ सकता है, बहुत हाईली प्रोबेबल है. ये सारा डाटा जरा आपके को लिख के रखो, and prelims da bhi obviously bahut question ban sakde hai. If you have any doubt, query, you want to know anything, discuss anything about your Punjab preparation, Haryana preparation or UPSC as well, you can connect with me. I am Ranjeet Snigdha Singla. You want to discuss any part of your preparation, just get in touch with me. I'll be there to help. That is all. Enjoy.